आईबीएस रिकॉर्ड्स ਦਾ ਧਾਰਮਿਕ ਉਪਰਾਲਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਰਮ ਸਨਮਾਨ ਜੋ ਗੁਰੂ ਕੀ ਸਾਜੀ ਨਵਾਜੀ ਸਾਥ ਸੰਗਤ ਜੀਓ ਕੱਲ ਆਪਾਂ 474 ਅੰਗ ਤੋਂ ਲੈ ਕੇ 482 ਅੰਗ ਤੱਕ ਪਾਠ ਸਰਵਣ ਕੀਤਾ ਸੀ ਅਓ ਅੱਜ ਅਗਲਾ ਰਹਿੰਦਾ ਹੋਇਆ ਪਾਠ ਆਪਾਂ ਸਰਵਣ ਕਰੀਏ ਜੀ ਆਸਾ ਜਗ ਜੀਵਨ ਐਸਾ ਸੁਪਨੇ ਜੈਸਾ ਜੀਵਨ ਸੁਪਨ ਸਮਾਨੰ ਸਾਚ ਕਰ ਹਮ ਗਾਂਠ ਦੀਨੀ ਛੋੜ ਪਰਮ ਨਿਧਾਨੰ ਬਾਬਾ ਮਾਇਆ ਮੋਹ ਖਿਤ ਕੀਨ ਜਿਨ ਗਿਆਨ ਰਤਨ ਹਿਰਲੀਨ ਰਹਾਉ ਨੈਨ ਦੇਖ ਪਤੰਗ ਉਰਜੈ ਪਸੂ ਨਾ ਦੇਖੈ ਆਗ ਕਾਲ ਫਾਸ ਨਾ ਮੁਗਦ ਚੇਤੈ ਕਨਿਕ ਕਾਮਿਨ ਲਾਗ ਕਰ ਵਿਚਾਰ ਵਿਕਾਰ ਪਰ ਹਰ तरन तरन सोए कहे कबीर जग जीवन ऐसा द्वितीय नाहि कोए ऐसा जब मैं रूप किए बहो तेरे अब पुन रूप ना होहि तागा तंत साज सब थाका राम नाम बस होहि अब मोहे नाचनो ना, ना आवे मेरा मन मन्दरिया ना बजावे रहाऊ काम क्रोध माया ले जा री ਤ੍ਰਿਸਨਾ ਗਾਗਰ ਫੂਟੀ ਕਾਮ ਚੋਲ ਨਾ ਭਇਆ ਹੈ ਪੁਰਾਨਾ ਗਿਆ ਭਰਮ ਸਭ ਛੂਟੀ ਸਰਬ ਭੂਤ ਏਕੈ ਕਰ ਜਾਣਿਆ ਚੂਕੇ ਬਾਦ ਬਿਬਾਦਾ ਕਹੇ ਕਬੀਰ ਮੈਂ ਪੂਰਾ ਪਾਇਆ ਭਏ ਰਾਮ ਪ੍ਰਸਾਦਾ ਆਸਾ ਰੋਜਾ ਤਰੈ ਮਨਾਵੇਂ ਅਲਹੂ ਸਵਾਦਤ ਜੀਐ ਸੰਘਾਰੇ ਆਪਾ ਦੇਖ ਅਵਰ ਨਹੀਂ ਦੇਖੈ काहे को चख मारै काजी साहिब एक तो ही मह तेरा सोच विचार ना देखै खबर ना करै दीन के बवरे ताते जन्म अले रहा हो साच क ते ब बखान अलहु नार पुरख नहीं कोई बड़े गुने नाही कशबौरी जो दिल में खबर ना होई अलहु हो गैब सगल कट पीतर हृदय लेहो बिचारी हिंदू तुर्क दुहु मह एक कह कबीर पुकारी आशा तिपदा एक तुका ਕੀ ਜੋ ਸ਼ਿੰਗਾਰ ਮਿਲਨ ਕਹਿ ਤਾਏ ਹਰ ਨਾ ਮਿਲੇ ਜਗ ਜੀਵਨ ਗੁਸਾਈ ਹਰ ਮੀਰੋ ਪਿਰ ਹਉ ਹਰ ਕੀ ਬਹੂਰੀਆ RAM ਬਡੇ ਮੈਂ ਤਨਕ ਲਾਹੂਰੀਆ ਰਹਾਉ ਤਨ ਪਿਰ ਇਕ ਸੰਗ ਬਸੀਰਾ ਸੇਜ ਇਕ ਪੈ ਮਿਲਨ ਦੁਹਿਰਾ हागन जो है कहे कबीर फिर जन्म न आवै आशा श्री कबीर जियो के दुप दे इक ओहकार सतगुर प्रसाद हीरा हीरा वेद पवन ਮਨ ਸਹਜੇ ਰਹੇ ਆਸਮਾਈ ਸਗਲ ਜੋਤ ਇਨਹੀ ਰਹਿ ਬਿਧੀ ਸਤਗੁਰ ਬਚਨੀ ਮੈਂ ਪਾਈ ਹਰ ਕੀ ਕਥਾ ਅਨਾਹਦ ਬਾਨੀ ਹੰਸ ਹੋਏ ਹੀਰਾ ਲੇ ਪਛਾਨੀ ਰਹਾਉ कहे कबीर हीरा अस देखियो जग मह रहा समाई गुप्ता हीरा प्रगट भयो जब गुरगम दिया दिखाई आसा पहली क रूप को जात को कु लखनी सहुरे पे या बुरी अब की स्वरूप सुजान सु लखनी सहजे उधर तरी भली सरी मुई मेरी पहली बरी जुग जुग मेरी अब की तरी रहाओ कहे कबीर जब लहुरी आई बड़ी का सुहाग टरियो लहुरी संग पही जब मेरा जेठी और तरियो आसा मेरी बहरिया कोन नाओ ले राखेओ राम जनिया नाओ ਇਨ ਮੁੰਡੀਆਂ ਨੇ ਮੇਰਾ ਘਰ ਧੁੰਦਰਾਵਾ ਬਿਟ ਵਹਿਰਾਮ ਰਮਉਵਾ ਲਾਵਾ ਰਹਾਉ ਕਹਤ ਕਬੀਰ ਸੁਨੋ ਮੇਰੀ ਮਾਈ ਇਨ ਮੁੰਡੀਆਂ ਨੇ ਮੇਰੀ ਜਾਤ ਗਵਾਈ ਆਸਾ रहो रहो री बहु रियागट जिन का अंत की बार लहेगी ना आढ़ है रहा घूगट काड गई तेरी आगे उनके गैल तो हे जिन लागै कुंगट काढे की बड़ाई दिन दस पांच बहु भले आई कुंगट तेरो तौ पर साचे हर गुण गाए कू देहे अर नाचे कहत कबीर बहु तब जीता है हर गुण गावत जन्म बतीता आशा करवत फला न करवट तेरी लाग गले सुन बिनती मेरी हमवारी मुख फेर प्यारे ਕਰ ਬਟ ਦੇ ਮੋ ਕਾਹੇ ਕਉ ਮਾਰੇ ਰਹਾਉ ਜੋ ਤਨ ਚੀਰ へ ਅੰਗ ਨ ਮੂਰਉ ਪਿੰਡ ਪਰੈ ਤੋ ਪ੍ਰੀਤ ਨ ਤੂਰਉ ਹਮ ਤੁਮ ਬੀਚ ਭਇਓ ਨਹੀਂ ਕੋਈ ਤੁਮਹਿ ਸੋ ਕੰਤ ਨਾਰ ਹਮ ਸੋਈ ਕਹਤ ਕਬੀਰ ਸੁਨਹੁ ਰੇ ਲੋਈ ਅਬ ਤੁਮਰੀ ਪ੍ਰਤੀਤ ਨ ਹੋਈ ਆਸਾ ਕੁਰੀ ਕੋ ਕਾਹੂ ਮਰਮ ਨਾ ਜਾਨਾ ਸਭ ਜਗ ਆਨਤ ਨਾਇਓ ਤਾਨਾ ਰਹਾਉ ਜਬ ਤੁਮ ਸੁਨਲੇ ਬੀਦ ਪੁਰਾਨਾ ਤਬ ਹਮ ਇਤਨਕ ਪਸਰੇ ਹੋ ਤਾਨਾ ਧਰਨ ਆਕਾਸ਼ ਕੀ ਕਰ ਗਹ ਬਨਾਈ ਚੰਦ ਸੂਰਜ ਦੋਏ ਸਾਥ ਚਲਾਈ ਪਾਈ ਜੋਰ ਬਾਤ ਇਕ ਕੀਨੀ ਤਹ ਤਾਂ ਤੀ ਮਨ ਮਾਨਾ ਜੋ ਲਾਹੇ ਘਰ ਅਪਨਾ ਚੀਨਾ ਘਟ ਹੀ ਰਾਮ ਪਛਾਨਾ ਕਹਤ ਕਬੀਰ ਕਾਰ ਗਹ ਤੂਰੀ ਸੂਤੈ ਸੂਤ ਮਿਲਾਏ ਕੋਰੀ ਆਸਾ ਅੰਤਰ ਮੈਲ ਜੇ ਤੀਰਤ ਨਾਵੇ ਤਿਸ ਬੈ ਕੁੰਠ ਨਾ ਜਾਣਾ ਲੋਕ ਪਤੀਣੇ ਕਸ਼ੂ ਨਾ ਹੋਵੇ ਨਾਹੀ ਰਾਮ ਅਯਾਨਾ ਪੂਜ ਹੋ ਰਾਮ ਇੱਕ ਹੀ ਦੇਵਾ ਸਾਚਾ ਨਾਮਣ ਗੁਰ ਕੀ ਸੇਵਾ ਰਹਾਉ ਜਲ ਕੈ ਮਜਨ ਜੇ ਗਤ ਹੋਵੈ ਨਿਤ ਨਿਤ ਮੇਨ ਡੁਕ ਨਾ ਆਵੇ ਹੈ ਜੈਸੇ ਮੇਨ ਡੁਕ ਤੈਸੇ ਓਏ ਨਰੇ ਫਿਰ ਫਿਰ ਜੂਨੀ ਆਵੇ ਹੈ ਮਨਹੁ ਕਠੋਰ ਮਰੈ ਬਾਨਾਰਸ ਨਰਕ ਨਾ ਬਾਚਿਆ ਜਾਈ ਹਰ ਕਾ ਸੰਤ ਮਰੈ ਹਾੜੰਭੈ ਤਾਂ ਸਗਲੀ ਸੈਨ ਤਰਾਈ ਦਿਨਸ ਨਾਰੈਣ ਬੇਦ ਨਹੀਂ ਸਾਸਤਰ ਤਹਾ ਬਸੈ ਨਿਰੰਕਾਰਾ ਕਹ ਕਬੀਰ ਨਰਤ ਸਹੇਤਿ ਆਭੂ ਬਾਵਰਿਆ ਸੰਸਾਰਾ ਇਕ ਓੰਕਾਰ ਸਤਿਗੁਰ ਪ੍ਰਸਾਦ ਆਸਾ ਬਾਣੀ ਸ੍ਰੀ ਨਾਮ ਦੇਉ ਜੀ ਕੀ ਇਕ ਅਨੇਕ ਵਿਆਪਕ ਪੂਰਕ ਜਤ ਦੇਖਉ ਤਤ ਸੋਈ माया चित्र बचित्र विमोहित बिरला बूझ है कोई सब गोविंद है सब गोविंद है गोविंद बिन नहीं कोई सूत एक मन सत सहंस जैसे ओत पोत प्रभ सोई रहा हो ਜਲਤ ਰੰਗ ਅਰ ਫੇਨ ਬੁਦਬੁਦਾ ਜਲਤੇ ਭਿਨ ਨਾ ਹੋਈ ਇਹ ਪ੍ਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨਾ ਹੋਈ ਮਿੱਥਿਆ ਪਰਮ ਅਰ ਸੁਪਨ ਮਨੋਰਥ ਸਤ ਪਦਾਰਥ ਜਾਣਿਆ ਸੁਕ੍ਰਿਤ ਮਨਸਾ ਗੁਰ ਉਪਦੇਸੀ ਜਾਗਤ ਹੀ ਮਨ ਮੰਨਿਆ कहत नाम देव हर की रचना देखो हृदय बिचारी कट कट अंतर सर्व निरंतर केवल एक मुरारी आशा आनिले कुंभ पराइले उदक ठाकुर को इस स्नान करूं 42 लाख जी जलम है होते बीठल कपैला काए करूं जत्र जाऊं तत बीठुल पैला महा आनंद करे सदकेलाओ आनिले फूल परोई ले माला ठाकुर की हो पूज करो पहले बास लई है पवरा है बीठल पैला काए करो आनिले दूध रधाई ले, ले खीरंग ठाकुर को नैवेद वेद करो पहले दूध बिटारियो बशर है बीठल पहला काय करो ई भ भिटल उ भ भिटल बीठल बिन संसार नहीं थानतनंतर नाम प्रणव है पूर रहयो तू सर्व मही आशा ਮਨ ਮੇਰੋ ਗਜ ਜਿਹਬਾ ਮੇਰੀ ਕਾਤੀ ਮਪ ਮਪ ਕਾਟੋਂ ਜਮ ਕੀ ਫਾਸੀ ਕਹਾ ਕਰਉ ਜਾਤੀ ਕਹ ਕਰਉ ਪਾਤੀ ਰਾਮ ਕੋ ਨਾਮ ਜਪਉ ਦਿਨ ਰਾਤੀ ਰਹਾਉ ਰਾਂਗਨ ਰਾਂਗੋ ਸੀਵਨ ਸੀਵਉ ਰਾਮ ਨਾਮ ਬਿਨ ਘਰੇ ਨਾ ਜੀਵਉ ਭਗਤ ਕਰਉ ਹਰ ਕੇ ਗੁਣ ਗਾਵਉ आठ पहर अपना खसम तया भू सोने की सुई रुपे का तागा नामे काचित चित हर सौलागा आशा साप कुंच छोड बिख नहीं छाडै उदक माहे जैसे बग ध्यान मंड काहे को की जय ध्यान जपन्ना जपते सुध ना ही मन अपना रहाऊ सिंह च भोजन जो नर जाने ऐसे ही ठग देव बखानै नामे के स्वामी लाहे ले झगरा राम रसायन पियो रे दगरा आसा पार ब्रह्म जे सी आसा ਤੇ ਨਾ ਭਾਵਸੀ ਰਾਮਾ ਭਗਤ ਹੈ ਚੇਤੀਏਲੇ ਅਚਿੰਤ ਮਨ ਰਾਖਸੀ ਕੈਸੇ ਮਨ ਤਰੇਹੇਂਗਾਰੇ ਸੰਸਾਰ ਸਾਗਰ ਬਿਖੈ ਕੋ ਬਨਾ ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨ ਆ ਰਹਾਉ ਸ਼ਿਪੇ ਕੇ ਕਰ ਜਨਮ ਦੇਲਾ ਗੁਰ ਉਪਦੇਸ਼ ਪਹਿਲਾ ਸੰਤਹ ਕਾ ਪ੍ਰਸਾਦ ਨਾਮਾ ਹਰ ਭੇਟ ਲਾ आसा वाणी श्री रविदास जियो की ओंकार सतगुर प्रसाद मृगमीन प्रिंग पतंग कुंचर एक दोख विनाश पंच पंचदोख असाध जा महता की केतक आस माधो हितकीन विवेक दीप मलीन रहाओ त्रिगद जून अचेत संभव पुण्य पाप असोच मनुखा अवतार दुर्लभ तिही संगत पूच जिय जंत जहां जहां लग कर्म के बस जाए काल फास अबद लागे कछु ना चले उपाय रविदास दास उदास तज भ्रम तपन तप गुरु ज्ञान भगत जन पै हरन परमानंद करहु निदान ਸੰਤ ਤੁਜੀ ਤਨ ਸੰਗਤ ਪ੍ਰਾਨ ਸਤ ਗੁਰ ਗਿਆਨ ਜਾਨੈ ਸੰਤ ਦੇਵਾ ਦੇਵ ਸੰਤ ਚੀ ਸੰਗਤ ਸੰਤ ਕਥਾ ਰਸ ਸੰਤ ਪ੍ਰੇਮ ਮਧ ਹੈ ਦੀਜੈ ਦੇਵਾ ਦੇਵ ਰਹਾਉ ਸੰਤ ਆਚਰਣ ਸੰਤ ਚੋ ਮਾਰਗ ਸੰਤ ਚੋ ਲਗਣੀ ਔਰ ਇੱਕ ਮੰਗੋ ਭਗਤ ਚਿੰਤਾਮਣ ਜਣੀ ਲਖਾਵਹੁ ਅਸੰਤ ਪਾਪੀ ਸਣ ਰਵਿਦਾਸ ਭਣੈ ਜੋ ਜਾਣੈ ਸੋ ਜਾਣ ਸੰਤ ਅਨੰਤ ਹੈ ਅੰਤਰ ਨਾਹੀ ਆਸਾ ਤੁਮ ਚੰਦਨ ਹਮ ਇਰੰਡ ਬਾਪੂਰੇ ਸੰਗ ਤੁਮਾਰੇ ਬਾਸਾ ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ ਮਾਧੋ ਸਤ ਸੰਗਤ ਸਰਨ ਤੁਮਾਰੀ ਹਮ ਔਗਨ ਤੁਮ ਉਪਕਾਰੀ ਰਹਾਓ तुम मखतूल सुपेद सपैयल हम बपुरे जसकीरा सत संगत मिल रही है माधव जैसे मधुप मखीरा जाति ओषा पाती ओषा ओषा जन्म हमारा राजा राम की सेव कह रविदास चमारा आशा कहाँ पयो जो तन पयो शिन शिन प्रेम जाए तो डर पै तेरो जन तुझे चरण अरबिंद भवन मन पान करत पायो पायो रामैया धन रहाऊ संपत विपत पटल माया तन ता मह मगन होत ना तेरो जन प्रेम की जेवरी बांधे हो तेरो जन कह र विदास छूटे बो कम न गुण आशा हर, हर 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 हरे हर सिमरत जन गए निस्तर तरे रहाओ हर के नाम कबीर उजागर जन्म जन्म के काटे कागर निमत नाम देयो दूध पियाया तो जग जन्म संकट नहीं आया जन रविदास राम रंगराता ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ ਦੇਖੈ ਦੇਖੈ ਸੁਨੈ ਬੋਲੈ ਦੌਰਿਓ ਫਿਰਤ ਹੈ ਰਹਾਉ ਜਬ ਲਗ ਪਾਵੇ ਤਬ ਗਰਬ ਕਰਤ ਹੈ ਮਾਇਆ ਗਈ ਤਬ ਰੋਵਨ ਲਗਤ ਹੈ ਮਨ ਬਚ ਕਰਮ ਰਸ ਕਸਹਿ ਲੁਮਾਨਾ ਬਿਨਸ ਗਿਆ ਜਾਏ ਕਹੂ ਸਮਾਨਾ ਕਹਿ ਰਵਿਦਾਸ ਬਾਜੀ ਜਗ ਭਾਈ ਬਾਜੀ ਗਰ ਸੋ ਮੋਹ ਪ੍ਰੀਤ ਬਨ ਆਈ ਆਸਾ ਬਾਣੀ ਭਗਤ ਧੰਨੇ ਜੀ ਕੀ ਇਕ ਉਹ ਅੰਕਾਰ ਸਤ ਗੁਰ ਪ੍ਰਸਾਦ ਭ੍ਰਮਤ ਫਿਰਤ ਬਹੁ ਜਨਮ ਬਿਲਾਨੇ ਤਨ ਮਨ ਧਨ ਨਹੀਂ ਧੀਰੇ ਲਾਲਚ ਵਿਖ ਕਾਮ ਲੁਭਦ ਰਾਤਾ ਮਨ ਬਿਸਰੇ ਪ੍ਰਭ ਹੀਰੇ ਰਹਾਉ ਵਿਖ ਫਲ ਮੀਠ ਲਗੇ ਮਨ ਬਉਰੇ ਚਾਰ ਵਿਚਾਰ ਨਾ ਜਾਣਿਆ ਗੁਣ ਤੇ ਪ੍ਰੀਤ ਬੜੀ ਅਨਪਾਂਤੀ ਜਨਮ ਮਰਨ ਫਿਰਤਾਨਿਆ ਜੁਗਤ ਜਾਨ ਨਹੀਂ ਹਿਰਦੈ ਨਿਵਾਸੀ ਜਲਤ ਜਾਲ ਜਮ ਫੰਦ ਪਰੇ ਵਿਖ ਫਲ ਸੰਚ ਭਰੇ ਮਨ ਐਸੇ परमपुरक प्रब मन बसे ज्ञान प्रवेश गुरु हे धन दिया ध्यान मान मन एक मई प्रेम भगत मानी सुख जानिया तृप्त अघाने मुक्त भए जोत समाए समानि जाके असली प्रभु पहचानिया तन्ने धन पाया धरणी तर मिल जन संत समानिया महल्ला पंजवा ਗੋਬਿੰਦੇ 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 ਸੰਗ ਨਾਮ ਦਿਓ ਮਨ ਲੀਣਾ ਆੜ ਦਾਮ ਕੋ ਛੀਪ ਰੋ ਹੋਇਓ ਲਾਖੀਣਾ ਰਹਾਉ ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ ਨੀਚ ਕੁਲਾ ਜੋ ਲਾਹਰਾ ਪਇਓ ਗੁਨਿਆ ਗਹਿਰਾ ਰਵਿਦਾਸ ਟਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ ਪਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ ਸੈਨ ਨਾਈ ਬੁਤਕਾਰਿਆ ਉਹ ਕਰ ਕਰ ਸੁਨਿਆ ਹਿਰਦੇ ਵਸਿਆ ਪਰਬ੍ਰह्म ਭਗਤਾ ਮਹੰਗਨਿਆ ਇਹ ਬਿਦ ਸੁਨ ਕੇ ਜਾਟ ਰੋ ਉਠ ਭਗਤੀ ਲਾਗਾ ਮਿਲੇ ਪ੍ਰਤਖ ਗੁਸਾਈਆਂ तन्ना न वड रे चित चीत स की ना दयाल दमोदर बे बेहे ना जानस कोई जेता ता ब्रह्मांड खंड को करता करै सो होई रहाउ जननी केरे उदक उदकम है ਪਿੰਡ ਕੀਆ ਦਸ ਦੁਆਰਾ ਦੇ ਆਹਾਰ ਅਗਨ ਮਹਿ ਰਾਖੈ ਐਸਾ ਖਸਮ ਹਮਾਰਾ ਕੁੰਮੀ ਜਲ ਮਾਹੇ ਤਨ ਤਿਸ ਬਾਹਰ ਪੰਖ ਖੀਰ ਤਿਨ ਨਾਹੀ ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ ਪਾਖਣ ਕੀਟ ਗੁਪਤ ਹੋਇ ਰਹਤਾ ਤਾ ਚੋ ਮਾਰਗ ਨਾਹੀ ਕਹੈ ਤਨਾ ਪੂਰਨ ਤਾਹੂ ਕੋ ਮਤ ਰੇ ਜੀਅ ਡਰਾਹੀ ਅਸਾ ਸੇਖ ਫਰੀਦ ਜੀਓ ਕੀ ਬਾਣੀ ਇੱਕ ਓੰਕਾਰ ਸਤਗੁਰ ਪ੍ਰਸਾਦ ਦਿਲ ਹੋ ਮੁਹੱਬਤ ਜਿਨ ਸੇਈ ਸਚਿਆ ਜਿਨ ਮਨਹੂਰ ਮੁਖਹੂਰ ਸੇ ਕਾਂਢੇ ਕੱਚਿਆ ਰੱਤੇ ਇਸਕ ਖੁਦਾਏ ਰੰਗ ਦੀਦਾਰ ਕੇ ਵਿਸਰਿਆ ਜਨੇ ਨਾਮ ਤੇ ਭੁਏ ਭਾਰ ਥੀਏ ਰਹਾਉ ਆਪ ਲੀਏ ਲੜਲਾਏ ਦਰਦਰ ਵੇਸ ਸੇ ਤੇ ਨ ਧਨ ਜਣੇ ਦੀ ਮਾਉ ਆਏ ਸਫਲ ਸੀ ਪਰਵਦਗਾਰ ਅਪਾਰ ਅਗੰਮ ਬੇਅੰਤ ਤੂੰ ਜਿਨਾ ਪਛਾਤਾ ਸੱਚ ਚੁੰਮਾ ਪੈਰ ਮੂੰ ਤੇਰੀ ਪਨਾਹ ਖੁਦਾਏ ਤੂੰ ਬਖਸੰਦਗੀ ਸੇਖ ਫਰੀਦਾ ਖੈਰ ਦੀ ਜੈ ਬੰਦਗੀ ਆਸਾ ਬੁਲੇ ਸੇਖ ਫਰੀਦ ਪਿਆਰੇ ਅਲਹਾ ਲਗੇ ਇਹੋ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ ਅਜ ਮਿਲਾਵਾ ਸੇਖ ਫਰੀਦ ਟਾਕੇ ਮਕੂਨ ਜੜੀਆਂ मनहु मचिंदड़ियां रहाओ जे जणा मर जाई है घुम ना आई है झूठी दुनिया लग ना आप बन जाई है बोली है सच धर्म झूठ ना बोली है जो गुरु दसै वाट मुरीदा जो ली है शैल लगंदे पार गोरी मन धीरिया कंचन वन्ने पासे कलवत चीरिया ਚੀਕ ਹਾਇਤੀ ਜਗ ਨਾ ਕੋਈ ਥਿਰ ਰਹਾ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ ਕਤਿਕ ਕੂੰ ਜਾਂ ਚੇਤ ਡਉ ਸਾਵਣ ਬਿਜਲੀਆਂ ਸਿਆ ਲੇਸ ਹੰਦੀਆਂ ਪਰ ਗਲ ਬਾਹੜੀਆਂ ਚੱਲੇ ਚੱਲਣ ਹਾਰ ਵਿਚਾਰਾ ਲੈ ਮਨੋ ਗੰਢੇਂਦਿਆਂ ਛੇ ਮਾਹ ਤੜੰਦਿਆਂ ਇੱਕ ਖੇਨੋ ਜਮੀ ਪੁੱਛੈ ਅਸਮਾਨ ਫਰੀਦਾ ਕਿਵਟ ਕਿਨ ਗਏ ਜਾਲਣ ਗੋਹਾਂ ਨਾਲ ਉਲਾਮੇ ਜੀ ਐਸਾ ਹੈ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਰਾਗ ਗੂਜਰੀ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ तेरा नाम करी चनणाठिया जे मन उरसा होए करणी कुंगू जेरले कट अंतर पूजा होए पूजा की च नाम तिहैया बिन नावे पूज ना होए रहाओ बाहर देव पखाली है जे मन तोहै कोई झूठ लहै जीव मान जिए मुख भयाणा होए पशु मिलहे चंगैयां ਖੜ ਖਾਵੇ ਹੈ ਅੰਮ੍ਰਿਤ ਦੇਹ ਨਾਮ ਵਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ ਹੈ ਨੇੜਾ ਹੈ ਦੂਰ ਨਾ ਜਾਣਿ ਉਹ ਨਿਤ ਸਾਰੇ ਸੰਭਾਲੇ ਜੋ ਦੇਵੈ ਸੋ ਖਾਵਣਾ ਕਹੋ ਨਾਨਕ ਸਾਚਾ ਹੈ ਗੁਜਰੀ ਮਹੱਲਾ ਪਹਿਲਾ ਨਾਬ ਕਮਲ ਤੇ ਬ੍ਰਹਮਾ ਉਪਜੇ 베ਦ ਪੜ੍ਹੇ ਮੁਖ ਕੰਠ ਸਵਾਰ ਤਾਕੋ ਅੰਤ ਨ ਜਾਈ ਲਖਣਾ ਆਵਤ ਜਾਤ ਰਹੇ ਗੁਬਾਰ प्रीतम क्यों बिसरहे मेरे प्राण आधार जाकी भगत करहे जन पूरे मुनि जन सेवहे गुरु विचार रहाऊ रब सस दीपक जाके त्रिपावन एका ज्योतम रारे गुरुमुख होए सो अह نس निर्मल मन मुख रहन अंधार ਸੇ ਦਸਮਾਡੇ ਕਰੇ ਨਿਤ ਝਗਰਾ ਦੁਹ ਲੋਚਨ ਕਿਆ ਹੈ ਰੈ ਅੰਤਰ ਜੋਤ ਸਬਦ ਧੁਨ ਜਾਗੈ ਸਤਿਗੁਰੇ ਝਗਰੇ ਨਿਬੇਰੈ ਸੁਰ ਨਰਨਾਥ ਬੇਨਤ ਅਜੂਨੀ ਸਾਚਾ ਮਹਿਲ ਅਪਾਰਾ ਨਾਨਕ ਸਹਜ ਮਿਲੇ ਜਗ ਜੀਵਨ ਨਦਰ ਕਰ ਹੋ ਨਿਸਤਾਰਾ ਰਾਗ ਗੂਜਰੀ ਮਹੱਲਾਤੀ ਜਾ ਕਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ त्रिग इवेहा जीवना जित हर प्रीत ना पाए जित कम हर विसरै दूज लगै जाय ऐसा सतगुर सेविय मना जित सेवय गोविंद प्रीत उप जय अवर विसर सब जाय हर सेति चित गह रहा है, जरा का हो वही जीवन पदवी पाए रहाओ ਗੋਬਿੰਦ ਪ੍ਰੀਤਿ ਸਿ ਇਕ ਸਹਜ ਉਪਜਿਆ ਵੇਖ ਜੈਸੀ ਭਗਤ ਬਣੀ ਆਪ ਸੇਤੀ ਆਪ ਖਾਇਆ ਤਾਂ ਮਨ ਨਿਰਮਲ ਹੁਆ ਜੋਤੀ ਜੋਤ ਸਮੈ ਬਿਨ ਭਾਗਾ ਐਸਾ ਸਤਿਗੁਰ ਨਾ ਪਾਈਐ ਜੇ ਲੋਚਾ ਸਭ ਕੋਏ ਕੂੜਾ ਕੀ ਪਾਲ ਵਿੱਚੋਂ ਨਿਕਲੈ ਤਾਂ ਸਦਾ ਸੁਖ ਹੋਏ ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ ਗੁਰ ਆਗੇ ਜੀਉ ਤਰੇ ਸਤਿਗੁਰ ਕਾ ਭਾਣਾ ਚਿਤ ਕਰੇ ਸਤਿਗੁਰ ਆਪੇ ਕਿਰਪਾ ਕਰੇ ਗੂਜਰੀ ਮਹੱਲਾ ਤੀਜਾ ਹਰ ਕੀ ਤੁਮ ਸੇਵਾ ਕਰਹੁ ਦੂਜੀ ਸੇਵਾ ਕਰਹੁ ਨਾ ਕੋਈ ਜੀ ਹਰ ਕੀ ਸੇਵਾ ਤੇ ਮਨ ਹੋ ਚੰਦਿਆ ਫਲ ਪਾਈਐ ਦੂਜੀ ਸੇਵਾ ਜਨਮ ਵਿਰਥਾ ਜਾਏ ਜੀ ਹਰ ਮੇਰੀ ਪ੍ਰੀਤ ਰੀਤ ਹੈ ਹਰ ਮੇਰੀ ਹਰ ਮੇਰੀ ਕਥਾ ਕਹਾਣੀ ਜੀ ਗੁਰ ਪ੍ਰਸਾਦ ਮੇਰਾ ਮਨ ਭੀਜੈ ਇਹਾ ਸੇਵ ਬਣੀ ਜੀਉ ਰਹਾਉ ਹਰ ਮੇਰਾ ਸਿਮਰਤ ਹਰ ਮੇਰਾ ਸ਼ਾਸਤਰ ਹਰ ਮੇਰਾ ਬੰਧਪ ਹਰ ਮੇਰਾ ਭਾਈ ਹਰ ਕੀ ਮੈ ਭੁੱਖ ਲੱਗੈ ਹਰ ਨਾਮ ਮੇਰਾ ਮਨ ਤ੍ਰਿਪਤੈ ਹਰ ਮੇਰਾ ਸਾ ਕੰਤ ਹੋਏ ਸਖਾਈ ਹਰ ਬਿਨ ਹੋਰ ਰਾਸ ਕੂੜੀ ਹੈ ਚਲਦਿਆਂ ਨਾਲ ਨਾ ਜਾਈ ਹਰ ਮੇਰਾ ਧਨ ਮੇਰੇ ਸਾਥ ਚਾਲੈ ਜਹਾਂ ਹਾਂ ਜਾਉ ਤਹ ਜਾਈ ਸੋ ਝੂਠਾ ਜੋ ਝੂਠੇ ਲੱਗੈ ਝੂਠੇ ਕਰਮ ਕਮਾਈ ਕਹੈ ਨਾਨਕ ਹਰ ਕਾ ਪਾਣਾ ਹੁਆ ਕਹਣਾ ਕਸ਼ੂ ਨਾ ਜਾਇ ਗੂਜਰੀ ਮਹੱਲਾ ਤੀਜਾ ਜੁਗ ਮਾਹੇ ਨਾਮ ਦੁਲੰਭ ਹੈ ਗੁਰਮੁਖ ਪਾਇਆ ਜਾਇ ਬਿਨ ਨਾਮੈ ਮੁਕਤ ਨਾ ਹੋਵੈ ਵੇਖੋ ਕੋ ਵਿਉ ਪਾਇ ਬਲੇ ਹਾਰੀ ਗੁਰ ਆਪਣੇ ਸਦ ਬਲੇ ਹਾਰੈ ਜਾਉ ਸਤਗੁਰ ਮਿਲਿਆ ਹਰ ਮਨ ਵਸੈ ਸਹਜਿ ਰਹੈ ਸਮਾਇ ਰਹਾਉ ਜਾ ਭਉ ਏ ਆਪਣਾ ਬਹਿਰਾਗ ਉਪਜੈ ਮਨ ਆਏ ਬੈਰਾਗੈ ਤੇ ਹਰ ਪਾਈਏ ਹਰ ਸਿਉ ਰਹਿ ਸਮਾਈ ਸੇ ਮੁਕਤ ਜਿਨ ਮਨ ਜਿਣਹੇ ਫਿਰ ਤਾਤ ਨ ਲੱਗੈ ਆਏ ਦਸਵੇਂ ਦਵਾਰ ਰਹਿਤ ਕਰੇ ਤ੍ਰਿਭਵਨ ਸੋਝੀ ਪਾਈ ਨਾਨਕ ਗੁਰ ਤੇ ਗੁਰ ਹੋਇਆ ਵੇਖੋ ਤਿਸ ਕੀ ਰਜਾਈ ਇਹੋ ਕਾਰਣ ਕਰਤਾ ਕਰੇ ਜੋਤੀ ਜੋਤ ਸਮਾਈ ਗੂਜਰੀ ਮਹੱਲਾ 3 ਅਦਾ ਮਰਾਮ ਸਭ ਕੋ ਕਹ ਕਹਿਆ RAM ਨਾ ਹੋਏ ਗੁਰ ਪ੍ਰਸਾਦੀ RAM ਮਨ ਵਸੈ ਤਾਂ ਫਲ ਪਾਵੈ ਕੋਈ ਅੰਤਰ ਗੋਵਿੰਦ ਜਿਸ ਲੱਗੈ ਪ੍ਰੀਤ ਹਰ ਦਿੱਸੇ ਕਦੀ ਨਾ ਵਿਸਰੇ ਹਰ ਹਰ ਕਰੇ ਸਦਾ ਮਨ ਚੀਤ ਰਹਾਉ ਹਿਰਦੈ ਜਨ ਕੈ ਕਪਟ ਵਸੈ ਬਾਹਰੋਂ ਸੰਤ ਕਹਾ ਹੈ ਤਿਸਨਾ ਮੂਲ ਨਾ ਚੁਕਈ ਅੰਤ ਗਏ ਪਸ਼ੂਤਾ ਹੈ ਅਨੇਕ ਤੀਰਥ ਜੇ ਜਤਨ ਕਰੈ ਤਾ ਅੰਤਰ ਕੀ ਹਉ ਮੈਂ ਕਦੇ ਨਾ ਜਾਏ ਜਿਸ ਨਰਕੀ ਦੁਬਿਦਾ ਨਾ ਜਾਏ ਧਰਮ ਰਾਏ ਤਿਸ ਦੇ ਸਜਾਏ ਕਰਮ ਉਹ ਵੈ ਸੋਈ ਜਨ ਪਾਏ ਗੁਰਮੁਖ ਬੂਝੈ ਕੋਈ ਨਾਨਕ ਵਿਚਹੁ ਹਉ ਮੈਂ ਮਾਰੀ ਤਾ ਹਰ ਭੇਟੈ ਸੋਈ ਗੁਜਰੀ ਮਹੱਲਾ ਤੀਜਾ ਜਿਸ ਜਨਸਾਂਤ ਸਦਾ ਮਤ ਨਿਹਚਲ ਜਿਸ ਕਾ ਅਭਿਮਾਨ ਗਵਾਏ ਸੂਜਨ ਨਿਰਮਲ ਜੇ ਗੁਰਮੁਖ ਬੂਝੈ ਹਰ ਚਰਣੀ ਚਿਤ ਲਾਏ ਹਰ ਚੇਤ ਅਚੇਤ ਮਨਾ ਜੋ ਇਛੇ ਸੋ ਫਲ ਹੋਈ ਗੁਰ ਪ੍ਰਸਾਦੀ ਹਰ ਰਸ ਪਾਵੇ ਪੀਵਤ ਰਹੇ ਸਦਾ ਸੁਖ ਹੋਈ ਰਹਾਉ ਸਤਗੁਰ ਪੀਟੇ ਤਾਂ ਪਾਰਸ ਹੋਵੈ ਪਾਰਸ ਹੋਏ ਤਾਂ ਪੂਜ ਕਰਾਏ ਜੋ ਉਸ ਪੂਜੇ ਸੋ ਫਲ ਪਾਏ دیکਿਆ ਦੇਵੈ ਸਾਚ ਬੁਝਾਏ ਵਿਣ ਪਾਰ ਸੈ ਪੂਜ ਨਾ ਹੋਵੈ ਵਿਣ ਮਨ ਪਰਚੇ ਅਵਰਾ ਸਮਝਾਏ ਗੁਰੂ ਸਦਾਏ ਅਗਿਆਨੀ ਅੰਦਾ ਕਿਸੇ ਉਹ ਮਾਰਗ ਪਾਏ ਨਾਨਕ ਵਿਣ ਨਦਰੀ ਕਿਛੂ ਨ ਪਾਈਐ ਜਿਸ ਨਦਰ ਕਰੇ ਸੋ ਪਾਏ ਗੁਰ ਪ੍ਰਸਾਦੀ ਦੇ ਵੜਿਆਈ ਆਪਣਾ ਸਬਦ ਵਰਤਾਏ ਗੂਜਰੀ ਮਹੱਲਾ 3 ਪੰਚ ਪਦੇ ਨਾ ਕਾ ਸੀਮਤ ਊਪਜੈ ਨਾ ਕਾ ਸੀਮਤ ਜਾਏ ਸਤ ਗੁਰ ਮਿਲਿਆ ਮਤ ਊਪਜੈ ਤਾ ਇਹ ਸੋਝੀ ਪਾਏ ਹਰ ਕਥਾ ਤੂੰ ਸੁਣ ਰੇ ਮਨ ਸਬਦ ਮਨ ਵਸਾਏ ਇਹ ਮਨ ਤੇਰੀ ਥਿਰ ਰਹਿ ਤਾ ਭਰਮ ਵਿੱਚ ਹੋ ਜਾਏ ਰਹਾਉ ਹਰ ਚਰਣ ਰਿਦੈ ਵਸਾਏ ਤੂੰ ਕਿਲ ਵਿਖ ਹੋਵੇ ਨਾਸ ਪੰਜ ਭੂ ਆਤਮਾ ਵਸ ਕਰੇ ਤਾ ਤੀਰਥ ਕਰੇ ਨਿਵਾਸ ਮਨ ਮੁਖ ਇਹ ਮਨ ਮੁਗਦ ਹੈ ਸੋਝੀ ਕਿਛੂ ਨਾ ਪਾਏ ਹਰ ਕਾ ਨਾਮ ਨਾ 부ਝੈ अंत गया पशुता इहो मन काशी सब तीर्थ सिमरत सतगुर दया बुझाए अठस तीर्थ तिस संग रह जिन हर हृदय रहया समाय नानक सतिगुर मिलया हुकम बुझिया एक वसया मन आए ਜੋ ਤੁਧ ਭਾਵੈ ਸਭ ਸਚ ਹੈ ਸਚੇ ਰਹੈ ਸਮਾਈ ਗੁਜਰੀ ਮਹੱਲਾ ਤੀਜਾ ਏਕੋ ਨਾਮ ਨਿਧਾਨ ਪੰਡਿਤ ਸੁਣ ਸਿਖ ਸਚ ਸੋਈ ਦੂਜੈ ਪਾਏ ਜੀਤਾ ਪੜਹਿ ਪੜਤ ਗੁਣਤ ਸਦਾ ਦੁਖ ਹੋਈ ਹਰ ਚਰਣੀ ਤੂੰ ਲਾਗ ਰਹੁ ਗੁਰ ਸ਼ਬਦ ਸੋਜੀ ਹੋਈ ਹਰ ਰਸ ਰਸਨਾ ਚਾਕ ਤੂੰ ਤਾ ਮਨ ਨਿਰਮਲ ਹੋਈ ਰਹਾਉ ਸਤਗੁਰ ਮਿਲਿਆ ਮਨ ਸੰਤੋਖੀਐ ਤਾਂ ਫਿਰ ਤ੍ਰਿਸ਼ਨਾ ਭੁੱਖ ਨਾ ਹੋਈ ਨਾਮ ਨਿਧਾਨ ਪਾਇਆ ਪਰ ਘਰ ਜਾਏ ਨਾ ਕੋਈ ਕਥਨੀ ਬਦਨੀ ਜੇ ਕਰੇ ਮਨ ਮੁਖਬੂਜ ਨਾ ਹੋਈ ਗੁਰਮਤੀ ਘਟ ਚਾਨਣਾ ਹਰ ਨਾਮ ਪਾਵੈ ਸੋਈ ਸੁਣ ਸਾਸਤਰ ਤੂੰ ਨਾ 부ਝੇਂੀ ਤਾ ਫਿਰੇ ਹੈ ਬਾਰੋ-ਬਾਰ ਸੋ ਮੂਰਖ ਜੋ ਆਪ ਨਾ ਪਛਾਨਈ ਸੱਚ ਨਾ ਧਰੇ ਪਿਆਰ ਸੱਚੈ ਜਗਤ ਢਹਕਾਇਆ ਕਹਿਣਾ ਕਸ਼ੂ ਨਾ ਜਾਏ ਨਾਨਕ ਜੋ ਤਿਸ ਭਾਵੇਂ ਸੋ ਕਰੇ ਜੋ ਤਿਸ ਕੀਰ ਜਾਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹਿ ਅੱਜ ਆਪਾਂ 482 ਅੰਗ ਤੋਂ ਲੈ ਕੇ 492 ਅੰਗ ਤੱਕ ਪਾਠ ਸਰਵਣ ਕੀਤਾ ਹੈ ਬਾਕੀ ਰਹਿੰਦਾ ਹੋਇਆ ਪਾਠ ਆਪਾਂ ਕੱਲ ਸਰਵਣ ਕਰਾਂਗੇ ਜੀ ਭੁੱਲਾਂ ਚੁੱਕਾਂ ਦੀ ਮਾਫੀ ਦਾਸ ਦੀ ਫਤਿਹ ਪ੍ਰਵਾਨ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ